ਉੱਡਦੇ ਪਰਿੰਦੇ ਹੋਵੇ ਹੋਕਾ ਜਿਹਾ ਦਿੰਦੇ ਹੋਵੇ ਤੁਸੀਂ ਤਾਂ ਨਹੀਂ ਸਾਡੇ ਬਾਰੇ ਬੋਲਦੇ। ਕਿੰਨੀ ਵਾਰੀ ਆਪਣੀ ਤਾਂ ਗੱਲਬਾਤ ਹੋਈ ਆਪਾਂ ਦੁੱਖ ਸੁੱਖ ਰਹਿੰਦੇ ਆ ਫਰੋਲਦੇ। ਦੁਬਾਰਾ ਕਦੀ ਚੌਂਕਦੇ ਬਹਾਨੇ ਆਇਓ ਬੈਠੇ ਹੋ ਤੇ ਖਾਸ ਇਸੇ ਮਸਲੇ ਤੇ ਗੱਲ ਕਰਾਂਗੇ। ਇਹ ਕਿੱਸਾ ਹਾਲੇ ਅਲੜ ਮਕਾਮਾਂ 'ਚ ਹੀ ਘੁੰਮਦਾ ਤੁਹਾਡੀਆਂ ਹਮਾਇਤਾਂ ਨਾਲ ਹੱਲ ਕਰਾਂਗੇ। ਅਜੇ ਤਾਂ ਅਫਵਾਹਾਂ ਨੇ ਕਬੂਲ ਹੋਣਾ ਸਾਹਾਂ ਨੇ, ਅਜੇ ਤਾਂ ਸੱਚੀ ਰਾਹ ਲੰਮੀਆਂ ਬਥੇਰੀਆਂ ਹੋ ਗੱਲਾਂ ਹੁਣ ਕਿਤੇ ਉਹਦੀਆਂ ਤੇ ਮੇਰੀਆਂ। ਦੇਖੋ ਦੇਖੋ ਕੌਣ ਦਿੰਦਾ ਹੱਲਾ ਸ਼ੇਰੀਆਂ ਕਿ ਤੀਲੀਆਂ ਬਣਾਈਆਂ ਤੇ ਕਹਾਣੀਆਂ।